ਨੂਰਪੁਰ ਬੇਦੀ ਦੇ ਪਿੰਡ ਢਾਹਾਂ ਦੀ ਜੰਮਪਲ ਅਮਨਦੀਪ ਕੌਰ ਨੇ ਹਾਸਲ ਕੀਤਾ ਵੱਡਾ ਮਾਣ। ਭਾਰਤੀ ਫੌਜ ਵਿੱਚ ਪ੍ਰਾਪਤ ਕੀਤਾ ਕੈਪਟਨ ਦਾ ਅਹੁਦਾ। ਅਮਨਦੀਪ ਕੌਰ ਦੀ ਮਾਣਮੱਤੀ ਪ੍ਰਾਪਤੀ ਤੇ ਇਲਾਕੇ ਵਿੱਚ ਖੁਸ਼ੀ ਦਾ ਮਾਹੌਲ। ਲੜਕੀਆਂ ਦਾ ਕਿਸੇ ਵੀ ਸਮਾਜ ਅਤੇ ਰਾਸ਼ਟਰ ਦੀ ਤਰੱਕੀ ਵਿੱਚ ਵਡਮੁੱਲਾ ਯੋਗਦਾਨ ਹੁੰਦਾ ਹੈ। ਲੜਕੀਆਂ ਉਚੇਰੀ ਸਿੱਖਿਆ ਪ੍ਰਾਪਤ ਕਰਕੇ ਹਰ ਖੇਤਰ ਵਿੱਚ ਲੜਕੀਆਂ ਨਾਲੋਂ ਅੱਗੇ ਵੱਧ ਰਹੀਆਂ ਨੇ ਅਤੇ ਉੱਚ ਅਹੁਦੇ ਪ੍ਰਾਪਤ ਕਰਕੇ ਦੇਸ਼ ਦੀ ਸੇਵਾ ਕਰ ਰਹੀਆਂ ਨੇ। ਇਸੇ ਤਹਿਤ ਨੂਰਪੁਰ ਬੇਦੀ ਇਲਾਕੇ ਦੇ ਪਿੰਡ ਢਾਹਾਂ ਦੀ ਜੰਮਪਲ ਅਮਨਦੀਪ ਕੌਰ ਨੇ ਜੂਨ 2017 ਵਿੱਚ ਕੌਮੀ ਪੱਧਰ ਦੀ ਪ੍ਰੀਖਿਆ ਪਾਸ ਕਰਕੇ ਅਗਸਤ 2018 ਵਿੱਚ ਲੈਫਟੀਨੈਂਟ ਬਣ ਕੇ ਹੁਣ 2 ਸਾਲਾਂ ਬਾਅਦ ਅਗਸਤ 2020 ਵਿੱਚ ਭਾਰਤੀ ਫੌਜ ਵਿੱਚ ਕੈਪਟਨ ਬਣਨ ਦਾ ਮਾਣ ਹਾਸਲ ਕਰਦੇ ਆਏ। ਭਾਰਤੀ ਫੌਜ ਵਿੱਚੋਂ ਸੇਵਾ ਮੁਕਤ ਕੈਪਟਨ ਪਾਖਰ ਸਿੰਘ ਅਤੇ ਤਾਇਆ ਕੈਪਟਨ ਮਹਿੰਦਰ ਸਿੰਘ ਦੀ ਹੁਣ ਹਰਦੀ ਅਮਨਦੀਪ ਕੌਰ ਨੇ ਆਪਣੇ ਪਿਤਾ ਅਤੇ ਤਾਏ ਤੋਂ ਮਿਲੀ ਪ੍ਰੇਰਣਾ ਦੇ ਨਾਲ ਅਤੇ ਨੂਰਪੁਰ ਬੇਦੀ ਵਿਖੇ ਆਪਣੇ ਸਹੁਰੇ ਪਰਿਵਾਰ ਦੇ ਪੂਰਨ ਸਹਿਯੋਗ ਦੇ ਨਾਲ ਸਖ਼ਤ ਮਿਹਨਤ ਅਤੇ ਲਗਨ ਦੇ ਨਾਲ ਭਾਰਤੀ ਫੌਜ ਵਿੱਚ ਪਿਤਾ ਵਾਂਗ ਹੀ ਕੈਪਟਨ ਬਣਨ ਦਾ ਇਰਾਦਾ ਅਤੇ ਸੁਪਨੇ ਨੂੰ ਪੂਰਾ ਕਰ ਦਿਖਾਇਆ। ਅਮਨਦੀਪ ਕੌਰ ਨੇ ਦੱਸਿਆ ਕਿ ਸ਼ੁਰੂ ਤੋਂ ਹੀ ਭਾਰਤੀ ਫੌਜ ਵਿੱਚ ਉੱਚ ਅਹੁਦੇ 'ਤੇ ਤੈਨਾਤ ਹੋਣਾ ਚਾਹੁੰਦੀ ਸੀ ਅਤੇ ਫੌਜ ਵਿੱਚ ਅਫਸਰ ਬਣਨ ਦੀ ਇੱਛਾ ਅਤੇ ਸੁਪਨੇ ਨੇ ਹੀ ਉਸਨੂੰ ਅੱਗੇ ਵਧਣ ਲਈ ਪ੍ਰੇਰਿਆ। ਦੱਸਦੇ ਨਹੀਂ ਕਿ ਰਿਟਾਇਰਡ ਕੈਪਟਨ ਨੇ ਸਰਦਾਰ ਪਾਖਰ ਸਿੰਘ ਜੀ ਅਤੇ ਸਹੁਰੇ ਪਰਿਵਾਰ ਨੇ ਵੀ ਕਾਫੀ ਹੈਲਪ ਕਰੀ, ਉਹਦੇ ਬਾਰੇ ਥੋੜ੍ਹਾ ਜਾਣਨਾ ਚਾਹੁੰਦਾ। ਮੇਰੇ ਪੇਰੈਂਟਸ ਨੇ ਕਦੇ ਵੀ ਮੁੰਡੇ ਅਤੇ ਕੁੜੀ ਦੇ ਵਿੱਚ ਫਰਕ ਨਹੀਂ ਕੀਤਾ। ਉਹਨਾਂ ਨੇ ਮੈਨੂੰ ਆਪਣੇ ਬੇਟੇ ਵਾਂਗ ਪੜ੍ਹਾਇਆ। ਜਦੋਂ ਮੈਂ ਪਲੱਸ ਟੂ ਦੇ ਵਿੱਚ ਮੈਡੀਕਲ ਰੱਖਿਆ ਸੀ ਉਦੋਂ ਪਿੰਡ ਦੇ ਬਹੁਤ ਸਾਰੇ ਲੋਕਾਂ ਨੇ ਡੈਡੀ ਜੀ ਨੂੰ ਕਿਹਾ ਕਿ ਇਹਦੇ ਤੋਂ ਨਹੀਂ ਹੋਣਾ ਮੈਡੀਕਲ, ਤੁਸੀਂ ਨਾ ਰੱਖੋ ਨਾ ਰੱਖੋ, ਪੈਸੇ ਨਾ ਵੇਸਟ ਕਰੋ। ਪਰ ਡੈਡੀ ਜੀ ਨੇ ਮੈਨੂੰ ਪੂਰੀ ਹਿੰਮਤ ਦਿੱਤੀ, ਉਹਨਾਂ ਨੇ ਪੂਰਾ ਹੌਸਲਾ ਅਫਜ਼ਾਈ ਕੀਤਾ ਅਤੇ ਮੈਂ ਆਪਣਾ ਪਲੱਸ ਟੂ ਜਿਹੜਾ ਮੈਡੀਕਲ ਵਿਸ਼ੇ ਦੇ ਨਾਲ ਕੰਪਲੀਟ ਕਰਕੇ ਆਪਣੀ ਬੀ ਐੱਸ ਸੀ ਨਰਸਿੰਗ ਕੰਪਲੀਟ ਕੀਤੀ। ਅਤੇ ਉਸ ਤੋਂ ਬਾਅਦ ਜਦੋਂ ਮੈਂ ਲਖਨਊ ਭਰਤੀ ਹੋ ਗਈ, ਉਸ ਤੋਂ ਬਾਅਦ 2 ਸਾਲ ਮੈਂ ਜਿਹੜਾ ਆਈ ਸੀ ਯੂ ਦੇ ਵਿੱਚ ਉੱਥੇ ਸੇਵਾ ਨਿਭਾਈ। ਉਸ ਤੋਂ ਬਾਅਦ ਮੇਰਾ ਜਿਹੜਾ ਰੈਂਕ ਹੈ ਉਹ ਕੈਪਟਨ ਤੱਕ ਪ੍ਰਮੋਟ ਕੀਤਾ ਗਿਆ ਅਤੇ ਮੇਰੇ ਇਨ ਲੋਸ ਦਾ ਪੂਰਾ ਉਹਦੇ ਵਿੱਚ ਕੋਪਰੇਸ਼ਨ ਹੈ। ਉਹਨਾਂ ਨੇ ਕਦੇ ਵੀ ਮੇਰੇ ਅਤੇ ਆਪਣੀ ਧੀ ਦੇ ਵਿੱਚ ਕੋਈ ਫਰਕ ਨਹੀਂ ਕੀਤਾ। ਮੈਨੂੰ ਆਪਣੀ ਬੇਟੀ ਵਾਂਗ ਰੱਖ ਕੇ ਮੈਨੂੰ ਪੂਰਾ ਸਮਾਂ ਉਹਨਾਂ ਨੇ ਪੜ੍ਹਨ ਨਹੀਂ ਦਿੱਤਾ, ਪੂਰਾ ਸਮਾਂ ਮੈਨੂੰ ਨੌਕਰੀ ਕਰਨ ਨਹੀਂ ਦਿੱਤਾ। ਇਸ ਮੌਕੇ ਕੈਪਟਨ ਪਾਖਰ ਸਿੰਘ ਨੇ ਦੱਸਿਆ ਕਿ ਉਸਦੀ ਬੇਟੀ ਬਚਪਨ ਤੋਂ ਹੀ ਉਹਨਾਂ ਵਾਂਗ ਕੈਪਟਨ ਬਣਨ ਦੀ ਦਿਲੀ ਇੱਛਾ ਰੱਖਦੀ ਸੀ। ਅਮਨਦੀਪ ਕੌਰ ਦੀ ਇਸ ਮਾਣਮੱਤੀ ਪ੍ਰਾਪਤੀ 'ਤੇ ਇਲਾਕੇ ਦੀਆਂ ਸ਼ਖਸੀਅਤਾਂ ਅਤੇ ਹੋਰ ਰਿਸ਼ਤੇਦਾਰਾਂ ਨੇ ਵਧਾਈ ਦਿੰਦਿਆਂ ਕਿਹਾ ਕਿ ਇਸ ਦੇ ਨਾਲ ਇਲਾਕੇ ਦਾ ਨਾਂ ਕੌਮੀ ਪੱਧਰ 'ਤੇ ਉੱਚਾ ਹੋਇਆ ਹੈ। ਮੈਂ ਕੈਪਟਨ ਪਾਖਰ ਸਿੰਘ ਬੋਲ ਰਿਹਾ ਹਾਂ। ਮੈਂ ਧੀ ਦਾ ਅੱਜ ਕੈਪਟਨ ਬਣਨ 'ਤੇ ਬਹੁਤ ਬੜਾ ਫਖਰ ਮਹਿਸੂਸ ਕਰਦਾ। ਪੂਰੇ ਇਲਾਕਿਆਂ ਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਧੀਆਂ ਔਰ ਪੁੱਤਾਂ ਵਿੱਚ ਕੋਈ ਫਰਕ ਨਾ ਸੋਚੋ। ਧੀਆਂ ਅੱਜ ਬਹੁਤ ਮਾਪਿਆਂ ਦਾ ਨਾਂ ਰੋਸ਼ਨ ਕਰਦੀਆਂ ਹੈਗੀਆਂ। ਅੱਜ ਮੈਨੂੰ ਇੰਨੀ ਖੁਸ਼ੀ ਮਹਿਸੂਸ ਹੋ ਰਹੀ ਹੈਗੀ ਜਾਂ ਮੇਰੀ ਲੜਕੀ ਕੈਪਟਨ ਬਣੀ ਹੈਗੀ, ਸਾਡੇ ਇਲਾਕੇ ਦਾ, ਪੂਰੇ ਜ਼ਿਲ੍ਹੇ ਦਾ, ਸਾਡੇ ਪੰਜਾਬ ਦਾ ਨਾਂ ਇੰਨਾ ਰੋਸ਼ਨ ਕਰਿਆ ਹੈਗਾ। ਇਸੇ ਕਰਕੇ ਮੈਂ ਪੂਰੇ ਸਾਰੇ ਮਾਂ ਬਾਪ ਨੂੰ ਬੇਨਤੀ ਕਰਦਾ ਕਿ ਧੀਆਂ 'ਚ ਨਾਲੇ ਮੁੰਡਿਆਂ 'ਚ ਫਰਕ ਨਾ ਸਮਝੋ। ਧੀਆਂ ਨੂੰ ਪੂਰਾ ਪੜ੍ਹਨ ਦਾ ਮੌਕਾ ਦਿਓ ਔਰ ਉਹਨਾਂ ਨੂੰ ਕੋਰਸ ਕਰਾਓ, ਤਾਂ ਹੀ ਉਹ ਅੱਛੀਆਂ ਪਦਵੀਆਂ ਪਰ ਪਹੁੰਚ ਸਕਦੇ ਹੈਗੇ। ਉਹਨਾਂ ਦੀ ਇੱਦਾਂ ਰੋਕ ਟੋਕ ਨਾ ਕਰੋ, ਨਹੀਂ ਇਹ ਕੰਮ ਨਹੀਂ ਕਰਨਾ, ਉਹ ਕੰਮ ਨਹੀਂ ਕਰਨਾ। ਜਾਂ ਮੇਰੀ ਵੀ ਲੜਕੀ ਕਰਦੀ ਤੀ ਤਾਂ ਮੈਨੂੰ ਵੀ ਮਨਾ ਕਰਦੇ ਤੇ ਕਿ ਕਿਉਂ ਇਹ ਕਰਾ ਰਿਹਾ, ਤਾਂ ਐਸੇ ਪੈਸੇ ਬਰਬਾਦ ਕਰਨੇ। ਮੈਂ ਕਿਹਾ ਨਹੀਂ, ਲੇਕਿਨ ਅੱਜ ਮੈਨੂੰ ਇੰਨੀ ਖੁਸ਼ੀ ਮਹਿਸੂਸ ਹੋ ਰਹੀ ਹੈਗੀ ਕਿ ਹੱਦ ਤੋਂ ਜ਼ਿਆਦਾ ਮੈਂ ਖੁਸ਼ੀ ਮਹਿਸੂਸ ਕਰ ਰਿਹਾ ਹੈਗਾ। ਚੜ੍ਹਦੀ ਕਲਾ ਟਾਈਮ ਟੀਵੀ ਲਈ ਨੂਰਪੁਰ ਬੇਦੀ ਤੋਂ ਬੁੱਧ ਸਿੰਘ ਰਾਣਾ ਦੇ ਨਾਲ, ਨਿਊਜ਼ ਡੈਸਕ ਤੋਂ ਮਨਦੀਪ ਕੌਰ ਦੀ ਰਿਪੋਰਟ। ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ।